ਚਲੋ ਵੀ ਤੈਨੂੰ ਛੱਡ ਗਿਆ ਵਾ। मैं छड़न जाना है, मैनू ज्यादा टेंशन है, इन्होंने टेंशन नहीं। ओए ओ उठदे नहीं, राती सोंदा नहीं, राती कई आवाजां आंदियां तेरे कमरे च। 7 बजे सोया था यार। की करदा रहया है रात नूं? मिशन च सी। सवेरे 7 बजे सोता? आओ उठ भरा, दिहाड़ी ते लाउन जाना पैना वा, मिशन बाद जदों मिशन करे उठ। आ 2 मिनट लगदे परना बन्ना नूं। यार तू भी तैयार हो, तू भी काम जाना। रुक जा। शुभम शर्मा जी, शर्मा जी के लौंडे सुखदीप सिंह जी, दोवे मेरे नाल ने। मेरी ड्यूटी है जी इन्हां नूं काम ते छड्ड के आना, क्योंकि मैं ते वेला फिलहाल। शर्मा जी नूं जाना वॉलमार्ट छड्ड के आना, सुखदीप जी नूं असीं छड्ड के आना उन्हां दे काम ते 7-11 दे उत्ते। दोवें ही कस्टमर रिप्रेजेंटेटिव ने, यानी कि जिहड़े मेन बंदे नाल डील करदे फेस टू फेस। दुबारा कैनेडा खुल्ला लग पिया है ना, भी जो रिस्ट्रिक्शन लॉकडाउन दियां उह घटा रहे ने, ते कीवें दा इन्हां दा एक्सपीरियंस है काम ते, ते होर बेसिक चीज़ां दोवां दियां पुछांगे असीं। भी साडा डेली वलॉग कह लो, जो मर्जी नाम दे लो इहनूं। पहला शुरू करते हैं शर्मा जी के लौंडे से। शर्मा जी दसो के थ्रू मिले थे कि ये कॉलेज आ रहे हैं। okay. तो वैसे ही हमने रूम कर लिया था, जो मतलब पहले एक आ गया था उसने अपार्टमेंट कर लिया था कॉलेज के साथ ही। सनी साइड है, मतलब 14th स्ट्रीट है, बहुत मशहूर स्ट्रीट है कैलगरी की। तो हमने उधर कोई 100 दुकानें होंगी, वहाँ पे रेज़्यूमे डाल दिया। पर एक ही डायलॉग था हमारा कि हम दोनों को चाहिए। 1 महीना 2 महीना 3 महीने हो गए कोई जॉब नहीं। फिर वो जो मेरा रूममेट था उसने वॉलमार्ट अप्लाई कर लिया था और उसकी लग गई थी वॉलमार्ट। फिर मैं भी ऐसे ही हो गया, लटर मस्ती कर रहा था, छड़े यार एंजॉय। जी आई सी जिंदाबाद। फिर बाद में मेरे को रियलाइज वो नहीं करना है। फिर वो लोग गुजराती थे मेरे को पंप दे लेंगे, कर जॉब क्यों नहीं कर रहा। फिर वॉलमार्ट अप्लाई किया, फिर वॉलमार्ट में लगी और तब से मैं अभी तक वॉलमार्ट में 1.5 साल से ज्यादा हो गया। ਉੱਥੇ ਲੱਗੀ ਕਿਦਾਂ, ਮਤਲਬ ਫਰੈਂਡ ਨੇ ਸੁਜੈਸਟ? ਨਹੀਂ, ਆਨਲਾਈਨ ਅਪਲਾਈ ਕੀਤਾ। ਆਨਲਾਈਨ ਅਪਲਾਈ, ਕਈ ਬੱਚੇ ਤੇ ਇੰਨੇ ਪ੍ਰੋਐਕਟਿਵ ਵੀ ਹੈਗੇ ਆ, ਆਉਣ ਤੋਂ ਪਹਿਲਾਂ ਇੰਡੀਆ ਤੋਂ ਜਿਵੇਂ ਉਹਨਾਂ ਨੂੰ ਪਤਾ ਸੀ ਆਉਣਾ ਵਾ ਇਸ ਟਾਈਮ ਤੋਂ, ਹੈਨਾ, ਤੇ ਉੱਥੋਂ ਹੀ ਅਪਲਾਈ ਕਰਨਾ ਸ਼ੁਰੂ ਕਰ ਦਿੰਦੇ ਨੇ। ਔਰ ਜੋ ਕੁਛ ਲੱਕੀ ਬੱਚੇ ਰਹਤੇ ਜਿਨਕੇ ਰਿਸ਼ਤੇਦਾਰ ਹੋਤੇ, ਭਾਈ ਭੈਣ ਹੋਤੇ, ਤੋ ਉਸਕੋ ਢੂੰਡ ਦੇਤੇ ਹੈਂ। आपको अगर आपका काम अच्छा हो रहा, आपका मैनेजर आपके साथ अच्छा, आपके रिलेशन अच्छे मैनेजर के साथ, स्टोर मैनेजर भी आपको जानता है, तो वेल एंड गुड। मतलब बड़ी कंपनियां ते इतना मेरा है, कोई ना कोई बंदा थे कवर कर, आपका काम अच्छा होना चाहिए, मैनेजर अच्छा बना के रखो। हाँ बस, बाकी काम आप सही करो। अच्छा। और कोई दिक्कत नहीं यार, आप मैं वॉलमार्ट में ग्रो भी कर सकते हो, असिस्टेंट लाइक डिपार्टमेंट मैनेजर, काम आपका बहुत ज्यादा अच्छा है, तो असिस्टेंट मैनेजर नहीं, लीड फिर असिस्टेंट मैनेजर। हुण आ जावे वीर दा भी असीं सोच रहे हां कि पीआर ने लाउणी है ना, ये ग्रेजुएशन करके आ जावे नहीं यार, भी इहनूं कहा भी स्टोर दे विच जे तैनूं मैनेजर दी पोस्ट मिल जांदी आ ते इहदे लई तैयारी कर लै, 1-2 टेस्ट देने पैंदे आ, इंटरनल ही हुंदे उहनां दे, ते उह जदों कंपैटिबिलिटी टेस्ट जाणे कह लो, ते उह जदों हो गया ते फिर तुहाडी पोस्टिंग हो जांदी आ, ते फिर पीआर भी सौखा हो जांदा। और वॉलमार्ट में हर एक मार्च में बोनस भी मिलता है, अभी मेरे को मिला था। अच्छा, हर मार्च में एक साल के बाद आपको साल होना चाहिए काम किया हुआ। वो क्या कि कुछ स्पेसिफिक अमाउंट आ जाएगा, मतलब पूरे वॉलमार्ट का जितना फायदा होता है ना इनको, अच्छा उधर सब प्रॉफिट होता है तो उतना मिल जाता सब। सारे ने हिस्सा देते हैं। हाँ। फिर मतलब के एयरपोर्ट नवे ताही ले ले आपा। अच्छा उधर काम करने
ਹੁਣ ਬਾਕੀ ਹੋਰ ਜਗ੍ਹਾ ਵੀ ਛੋਟੀਆਂ ਛੋਟੀਆਂ ਜੋਬਸ ਹੈਗੀਆਂ ਵਾ, ਹਰ ਥਾਂ ਦੇ ਬੈਨੀਫਿਟਸ ਹੁੰਦੇ ਹੈ ਨਾ, ਤੁਹਾਡਾ ਕੀ ਬੈਨੀਫਿਟ ਉੱਥੇ ਕੰਮ ਕਰਨ ਦਾ, ਤੁਹਾਨੂੰ ਮਿਲਦਾ ਕੁਛ ਉੱਥੋਂ? ਹਾਂ, ਮੈਂ ਡਿਸਕਾਊਂਟ ਡਿਸਕਾਊਂਟ ਕਾਰਡ ਮਿਲਦਾ। ਓਕੇ, ਉਹਦਾ ਕੀ? 10% ਡਿਸਕਾਊਂਟ ਰੋਜ਼, ਮਤਲਬ ਹਰ ਇੱਕ ਚੀਜ਼ ਪਰ, ਹਰ ਇੱਕ ਚੀਜ਼ ਮੈਂ ਨਹੀਂ, ਹਰ ਇੱਕ ਬਿੱਲ ਪਰ, ਮਤਲਬ ਟੋਟਲ ਜੋ ਬਿੱਲ ਤੁਸੀਂ ਵੀ ਕਰਾ, 10% ਮਿਲਣਾ ਹੀ ਮਿਲਣਾ। ਫਿਰ ਕਭੀ ਸਪੈਸ਼ਲ ਡੇਜ਼ ਹੋਤੇ ਹੈਂ, ਕਭੀ 25 ਹੋ ਜਾਂਦਾ, ਕਭੀ 20 ਹੋ ਜਾਂਦਾ, ਕਭੀ 30 ਹੋ ਜਾਂਦਾ। ਜਿਹੜਾ ਸਾਈਕਲ ਵਾਲਾ ਤੁਸੀਂ ਵਲੌਗ ਵੇਖਿਆ, ਜੇ ਨਹੀਂ ਵੇਖਿਆ ਤੇ ਆਹ ਉੱਪਰ ਲਿੰਕ ਇੱਧਰ ਜਾਂ ਇੱਧਰ ਕਿਤੇ ਹੋਣਾ, ਉਹ ਵੇਖ ਲਿਓ। ਉਹਦੇ 'ਚ ਸਾਈਕਲ ਜਿਹੜਾ ਮੈਨੂੰ ਗਿਫਟ ਕੀਤਾ ਇਹਨਾਂ ਨੇ, ਉਹ ਉੱਥੋਂ ਹੀ ਲਿਆ ਸੀ ਅਤੇ ਉੱਤੇ 25% 200 ਦਾ ਸੀ ਹਮੇ 160 ਮੈਂ ਬੜੀ, ਮਤਲਬ ਇਹਨਾਂ ਨੂੰ ਔਫ ਮਿਲਿਆ, ਮੇਰਾ ਗਿਫਟ ਹੋ ਗਿਆ ਅਤੇ ਇਹਨਾਂ ਨੂੰ ਵੀ ਸਸਤਾ ਪੈ ਗਿਆ ਕੰਮ। ਹੁਣ ਮੈਂ ਇਹਨਾਂ ਨੂੰ ਛੱਡਣ ਜਾ ਰਿਹਾ ਇਹਨਾਂ ਦੇ ਕੰਮ 'ਤੇ, ਕਿਉਂਕਿ ਥੋੜ੍ਹਾ ਜਿਹਾ ਅਜੇ ਬੱਸਿਸ ਸਰਵਿਸ ਕਾਫੀ ਘਟਾ ਦੀਆਂ ਕੈਲਗਰੀ ਦੇ ਵਿੱਚ ਕਰੋਨਾ ਕਰਕੇ ਨਾ, ਟਾਈਮਿੰਗ ਇਸ਼ੂ ਕਹਿੰਦੇ ਘਾਟਾ ਪੈ ਰਿਹਾ, ਤੇ ਫਿਰ ਮੈਂ ਵੀ ਵਿਹਲਾ ਹੁੰਦਾ, ਮੈਂ ਨਾਲੇ ਗੇੜਾ ਗੂੜਾ ਵੱਜ ਜਾਂਦਾ। ਸ਼ੁਰੂ ਇੱਕ ਥਾਂ ਤੋਂ ਕਰ ਲਿਆ, ਉਹ ਦੂਰ ਆ ਤੁਹਾਡੇ ਤੋਂ ਕੰਮ ਤੋਂ, ਤੇ ਦੂਸਰੀ ਜਗ੍ਹਾ ਤੇ ਟ੍ਰਾਂਸਫਰ ਹੋ ਜਾਂਦੀ ਹੈ। ਹਾਂ, ਸਭ ਕੁਝ ਸਭ ਹੋ ਜਾਂਦਾ। ਭਲੇ ਇੱਕ ਵਾਰੀ ਸ਼ੁਰੂ ਕਰ ਲਓ। ਹਾਂ, ਇੱਕ ਵਾਰੀ ਤੁਸੀਂ ਸ਼ੁਰੂ ਕਰ ਲਓ, ਵਿੱਚ ਵੜ ਜਾਓ। ਸਾਰੇ ਜਿੰਨੇ ਸਟੂਡੈਂਟ ਹੈ ਨਾ ਸੇਟ ਮੈਂ, ਮਤਲਬ ਮੇਰੇ ਹਮਾਰੇ ਫਰੈਂਡ ਸਰਕਲ ਜਿੰਨੇ, ਤੇ ਵਾਲਮਾਰਟ ਮੇਂ ਹੈ, ਮੇਰੀ ਕਲਾਸ ਕੇ ਹਮ 4 ਲੜਕੇ ਵਾਲਮਾਰਟ ਮੇਂ, ਸੇਮ ਕਲਾਸ ਮੇਂ। ਔਰ ਆਪਕੋ ਕੋਈ ਐਕਸਪਲੋਇਟ ਨਹੀਂ ਕਰੇਗਾ, ਕੋਈ ਟੈਨਸ਼ਨ ਨਹੀਂ। ਹਾਂ, ਜਿਵੇਂ ਹੁਣ ਯਾਰ ਨਾਨ ਛੋਟੇ ਛੋਟੀ ਕੰਪਨੀ ਸਕੈਲ ਹੋ ਜਾਣ, ਜ਼ਿਆਦਾਤਰ ਜੇ ਸਿੱਧਾ ਕਹੀਏ ਤਾਂ ਆਪਣੇ ਜਿਹੜੇ ਦੇਸੀ ਬੰਦੇ ਆ ਨਾ, ਉਹ ਕਾਫੀ ਐਕਸਪਲੋਇਟ ਕਰਦੇ ਆ, ਜ਼ਿਆਦਾਤਰ ਸਾਰੇ ਨਹੀਂ ਦੇ, ਜ਼ਿਆਦਾਤਰ ਬੰਦੇ ਐਕਸਪਲੋਇਟ ਕਰਦੇ ਆ। ਅਤੇ ਉਹ ਤੋਂ ਜਿਵੇਂ ਹੁਣ ਇਹਦੇ ਵਿੱਚ ਕੋਈ ਐਕਸਪਲੋਇਟੇਸ਼ਨ, ਸਿੱਧਾ ਚੈੱਕ ਜਿਹੜਾ ਪੇਮੈਂਟ ਕਿੱਦਾਂ ਹੁੰਦੀ ਤੁਹਾਡੇ ਔਨਲਾਈਨ ਅਕਾਊਂਟ ਨੂੰ? ਸਿੱਧਾ ਅਕਾਊਂਟ ਪੇਪਰਲੈਸ ਪੇ। ਹਾਂ, ਅਤੇ ਕੋਈ ਚੱਕਰ ਨਹੀਂ, ਕੋਈ ਘੰਟਿਆਂ ਦਾ ਰੌਲਾ ਨਹੀਂ, ਜਿੰਨੇ ਤੁਹਾਡੇ ਲਾਗੇ ਆ ਉਨੇ ਭਾਅ ਜੀ ਤੁਹਾਡੇ ਭਾਵੇਂ ਵੱਧ ਹੀ ਆਉਂਦੇ ਹੋਣ, ਘੱਟ ਤਾਂ ਆਉਣੇ ਨਹੀਂ ਮਿਲਦਾ। ਘੰਟੇ ਕੰਮ ਕਰ ਸਕਦਾ ਵਾ ਸਟੂਡੈਂਟ, ਕਿਹਾ ਜੇ ਸਟੇਟਸ ਇਹਦਾ ਭਾਵੇਂ ਦੀ ਪੜ੍ਹਾਈ ਮੁੱਕੀ, ਪਰ ਜਿੰਨੇ ਵਰਕ ਪਰਮਿਟ ਜਿਵੇਂ ਅਪਲਾਈ ਕਰਨਾ, ਵੇਟ ਕਰ ਰਹੇ ਕਾਲਜ ਸੇ ਟ੍ਰਾਂਸਕ੍ਰਿਪਟ, ਜਦੋਂ ਸਾਰਾ ਕੁ ਟ੍ਰਾਂਸਕ੍ਰਿਪਟ ਵਗੈਰਾ ਆਉਣਾ ਉੱਤੇ ਫਿਰ ਵਰਕ ਪਰਮਿਟ, ਉਹਦੀ ਵੀ ਵੀਡੀਓ ਬਣਾ ਦਾਂਗੇ ਵਰਕ ਪਰਮਿਟ ਕਿੱਦਾਂ ਅਪਲਾਈ ਕਰਨਾ ਘਰੇ। ਸੋ ਉਹ ਹੁਣ ਸਟੂਡੈਂਟ ਆ, ਪਰ ਫਿਰ ਵੀ ਇਸ ਵੇਲੇ ਅਲਾਓ ਕੀਤਾ ਗਿਆ ਵਾ ਕੋਵਿਡ ਕਰਕੇ 40 ਘੰਟੇ ਕੰਮ ਕਰ ਸਕਦੇ, ਅਤੇ ਹੁਣ 40 ਘੰਟੇ ਵਾਲੀ ਤਨਖਾਹ ਆਈ ਬਣੇ ਨੇ। ਇਹ ਉਹੀ ਗੱਡੀ ਹੈ ਜੀ ਸਾਡੀ, $700 ਵਾਲੀ ਹੋਂਡਾ ਸਿਵਿਕ, ਇਹ ਵੀ ਜੇ ਤੁਸੀਂ ਨਹੀਂ ਵੇਖੀ ਇੱਥੇ ਕਿਤੇ ਆ ਜੂਗੀ ਵੀਡੀਓ, ਇਹ ਵੀ ਚੈੱਕ ਕਰ ਲਿਓ ਤੁਸੀਂ। ਹੁਣ ਆਪਾਂ ਐਗਜ਼ਿਟ ਲੈ ਲਿਆ, ਵੇਖੋ ਘਰ ਕਿੰਨੇ ਸੋਹਣੇ ਸੋਹਣੇ ਆ, ਲੱਗਦਾ ਨਾ ਵੀ ਕਨੇਡਾ ਜਾਏ। ਹੁਣ ਹੌਲੀ ਹੌਲੀ ਹਰਾ ਹਰਾ ਘਾਹ ਨਿਕਲ ਆਪਣਾ, ਓਏ ਹੋਏ ਕਿਆ ਗੱਲ ਬਣਨੀ ਆ। ਆਹ ਵੇਖੋ ਸਾਹਮਣੇ ਆ ਜੀ, ਸਾਰਾ ਕੈਲਗਰੀ ਆ, ਇਹਦੇ ਵਿੱਚ ਆਹ ਸੜਕ ਤੋਂ ਇੱਧਰ ਇੱਧਰ ਕਹਿ ਲਓ ਤੁਸੀਂ ਨੌਰਥ ਵੈਸਟ ਆ, ਅਤੇ ਉੱਧਰ ਵੀ ਨੌਰਥ ਵੈਸਟ ਹੀ ਆ ਵੈਸੇ, ਅਤੇ ਆਹ ਪਰਲੇ ਬੰਨੇ ਨੌਰਥ ਈਸਟ ਆ, ਜਿੱਧਰ ਆਪਣੇ ਪੰਜਾਬੀ ਭਾਈ ਲੋਕ ਆਪਣਾ ਪਨੀਰ ਪੀਜ਼ਾ ਮਿਲਦਾ, ਜਿੱਥੇ ਆਪਣਾ ਪਨੀਰ ਪੀਜ਼ਾ ਮਿਲਦਾ ਉੱਥੇ ਰਹਿੰਦੇ ਸਾਰੇ। ਅਸੀਂ ਪਹੁੰਚ ਗਏ ਵਾਲਮਾਰਟ, ਸ਼ਰਮਾ ਜੀ ਆਪਕੇ ਉਤਰਨੇ ਦਾ ਸਮਾਂ ਆ ਗਿਆ ਹੈ, ਵੇਖੋ ਫਲੈਸ਼ਰ ਲਾ ਲਾਈਨ ਦੇਖੋ ਕਿਤੇ ਲੰਬੀ ਲੱਗੀ ਹੈ, ਆਪਾਂ ਜਾਏਂਗੇ ਸਪੈਸ਼ਲ ਐਂਟਰੀ ਤੇ ਜਾ ਕੇ ਇੱਧਰ ਆ ਕੇ ਸਾਰੇ ਲਾਈਨ 'ਚ ਲੱਗੇ ਵਾਰੀ ਵਾਰੀ, ਹੌਲੀ ਹੌਲੀ ਕਰਕੇ ਜਾਂਦੇ, ਤੇ ਸ਼ਰਮਾ ਜੀ ਨੇ ਸਿੱਧੇ ਐਂਟਰੀ ਲੈਣੀ ਹੈ ਅੰਦਰ, ਮਿਸ਼ਨ ਨੰਬਰ 2। ਮੈਂ ਵੀ GTA ਖੇਡਣ ਆ ਗਏ, ਖੇਡੀ ਕਿਹਨੇ ਵਾਈ ਸਿਟੀ, ਤੇ ਦੱਸੋ ਕਮੈਂਟ ਦੇ ਵਿੱਚ ਕਿਹਨੇ ਕਿਹਨੇ ਵਾਈ ਸਿਟੀ ਖੇਡੀ। ਅਸੀਂ ਵਾਈ ਸਿਟੀ ਖੇਡਣ, ਇੱਕ ਬੰਦਾ ਸੁੱਟਤਾ ਵਾ, ਮਿਸ਼ਨ ਪਾਸਡ ਹੋ ਗਿਆ ਮੇਰਾ, ਰਿਸਪੈਕਟ ਵੱਧ ਗਈ ਆ, ਪੈਸੇ ਆ ਗਏ ਆ। ਹਾਂਜੀ, ਦੂਜਾ ਬੰਦਾ ਵੀ ਅਸੀਂ ਖੜਦੇ ਲੱਗੇ ਹਾਂ ਜੀ ਉਹਦੇ ਕੰਮ 'ਤੇ, 7-11 'ਤੇ, ਚੰਗਾ ਵੀ ਮਿੱਤਰਾ ਪਹੁੰਚਦਾ ਵੀ ਕੰਮ 'ਤੇ। ਲੋਕ ਅੱਜ ਬਹੁਤ ਬਾਹਰ ਨਿਕਲੇ ਆ, ਅਤੇ ਇਹਦੇ ਨਾਲ ਹੀ ਅੱਜ ਦਾ ਵਲੌਗ ਕਰਦੇ ਹਾਂ ਖਤਮ।